फुल हेवी साइज बूट्स 7-8 इंच बूट्स मेल कंफर्म। ब्लैक डबल कलर ब्रीडिंग मेल सेल। ब्लैक हुमर मेल। उड़ान ब्रीडिंग पे है विथ एग्स। सिराजी ब्रीडिंग मेल फॉर सेल। ब्रीडिंग मेल।
আপনিও গুন্ডা আর আমিও গুন্ডা, তফাৎটা হচ্ছে আপনার কাছে এই লাইসেন্স আছে আর আমার কাছে লাইসেন্স নেই। কোনোদিন এই লাইসেন্স ছেড়ে আমার সামনে আসবেন, কোনটা বাপের এলাকা আর কোনটা ছেলের এলাকা ফিদে দিয়ে মেপে দেব। তোমার কেয়াতলাটাকে শেষবারের মতো দেখে না, কারণ অগ্নিশ্বরের পা যেখানে পড়ে প্রথমে জায়গাটা গরম হয়, তারপর আগুন জ্বলে আর শেষ হয় ছাই। Male, female, male, pair cell, breeding pair. नंबर ते गोल्डन बच्चा भाई, देखो अख का करो शौक। ये देखो भाई तीन कलियां रही चार कलियां गोल्डन छड़े तो पहले नंबर। ये भी गोल्डन पट्टी है भाई, अख का शौक करो पट्टी का भाई। ये भी गोल्डन पट्ठा भाई, मामदीन गोल्डन प्योर पट्ठे। अखा का शौक करो, संदूरी पट्ठा लाल अख में पट्ठी आए पट्ठे बड़े तंडे। गोल्डन इन गोल्डन गोल्डन ही छड़ने। ये देखो अभी गोल्डन मादी दिखा डब
ਸਭੀ 6 ਕਲੀ 7 ਕਲੀ ਬਾਈ ਹੈਗੇ ਆ। ਇਹ ਵੀ 골ਡਨ ਹੈ। ਕੀ ਜਾਣਾ ਦੱਸ ਹੋਰ ਕੀ ਹੈਗਾ। ਆ ਡੱਬ ਵਾਲੇ ਬੱਚੇ ਇਹਨਾਂ ਦਾ ਸ਼ੌਂਕ ਕਰਦੇ ਡੱਬ ਵਾਲਿਆਂ ਦਾ ਪਹਿਲਾਂ ਕਰੋ ਸ਼ੌਂਕ। ਆ ਵੀ ਡੱਬ ਵਾਲਾ ਬੱਚਾ 4 ਕਲੀ 5 ਕਲੀ 6 ਕਲੀ 7 ਕਲੀ ਆ ਵੀ ਡੱਬ ਵਾਲਾ। ਡੱਬ ਵਾਲੇ ਬੜੇ ਸੋਹਣੇ ਬਹੁਤ ਤੇਜ਼ ਲਾਲ ਅੱਖਾਂ ਡੱਬ ਵਾਲੇ ਕਮਗਰਾਂ ਨੂੰ ਵਿਖਾਉਣ ਸ਼ੌਂਕ ਰਾਗ ਕਮਗਰਾਂ ਇਹਦੇ ਕੋਲ ਸ਼ੇਪ ਦਾ ਲੱਗਾ ਆ ਵੀ ਕਮਗਰ ਆ ਵੀ ਡੱਬ ਵਾਲੀ ਪੱਟੀ ਜਾਂਦੇ ਕਿ ਨਾ ਉਧਰ ਕਿਤੇ ਜਾਲ ਨਾਲ ਚੰਬਣ ਦਾ ਆ ਬੱਚਾ ਬਾਈ ਟੈਡੀ ਪਿਓਰ ਟੈਡੀ ਬਣੂ ਬੱਚਾ। ਸਲੇਟੀ ਕਮਗਰ ਬਿਸ਼ੂ ਬਰੀਡ ਕਿਆ ਬਾਤ ਹੈ ਬਾਈ। ਅੱਜ ਆਇਆ ਪਿਓਰ ਸਲੇਟੀ ਕਮਗਰ ਬਿਸ਼ੂ ਬਰੀਡ ਬਾਈ। ਸੰਧੂਰੀ ਪਲਕਨ ਲਾ ਲੱਖ ਗੋਲਡਨ ਪੱਠੀ ਕਮਗਰ ਆ ਬਾਈ ਟੈਡੀ ਆ ਇਹ ਬਾਈ ਰਪਾਪ ਦਾ ਤੇਰਾ ਬਹੁਤੀ ਮਾਦੀ ਆ ਨਖਾਫਣੀ ਟੈਡੀ ਜੀ ਦੇ। ਆ ਟੈਡੀ ਜੋੜਾ ਬਾਈ ਇਹ ਵੱਡਾ ਜੋੜਾ ਬਾਈ ਰਾ ਫੜਿਆ ਸੀ ਜੋੜਾ ਹੀ ਫੜਿਆ ਸੀ ਬਾਈ ਰਾ ਨੇ ਮਾਦੀ ਬੜੀ ਵਧੀਆ ਟੈਡੀ ਦੇਖੋ ਟੈਡੀ ਮਾਦੀ ਆ ਟੈਡੀ ਨਾਰੇ ਪਾਰ ਦਾ ਕਲਰ ਲੱਗੇ ਬਾਈ ਉਹ ਟੈਡੀ ਪੱਠੀ ਆ ਟੈਡੀ ਪੱਠੀ ਸ਼ੌਂਕ ਕਰਦੇ ਬੜਾ ਜਿਹਾ ਮੂੰਹ ਥੱਲੇ ਨੂੰ ਪਲੱਸ ਪੱਟੇ ਦੇ ਨਾ ਥੱਲੇ ਕਰਾਈ ਦੋ ਕਰਾਂ ਇਹਨਾਂ ਕਰਾਸ ਨਹੀਂ ਕਰਨਾ ਪੈਸਾ ਥੱਲੇ ਉਹਨੂੰ ਪੈਰ ਜਾ ਮਾਰ। ਪਹਿਲੇ ਨੰਬਰ ਤੇ ਪੱਠੇ ਸ਼ੌਂਕ ਕਰ ਲਓ ਬਾਈ। ਪੱਠੇ ਜੋ ਲਵੀ 8 8 9 9 ਕਲੀ ਦੇ ਜੇ ਦੇਖੋ ਬਾਈ ਪਹਿਲਾ ਪੱਠਾ ਜੇ ਲੋ ਬਾਈ ਦੂਜੇ ਪੱਠੇ ਦੀ ਅੱਖ ਦਾ ਵੀ ਸ਼ੌਂਕ ਕਰ ਲਓ। ਉੱਡੇ ਹੋਏ ਪੱਠੇ ਨੇ ਬਾਈ 6 7 ਘੰਟੇ ਬਾਈ ਦੇ ਜੇ ਦੇਖੋ ਪੱਠਿਆਂ ਦਾ ਸ਼ੌਂਕ ਕਰ ਲਓ। ਗੋਲਡਨ ਪੱਠਾ ਬਾਈ ਸਭੀ ਡਾਣੇ ਵਾਲੇ ਪੱਠੇ ਆਏ ਇਹ ਦੇਖੋ ਗੋਲਡਨ ਕੋਈ 10 ਪਰ ਸਾਫ ਹੈ ਕੋਈ 8 ਕਲੀ ਕੋਈ 9 ਕਲੀ ਜੇ ਦੇਖੋ ਟੈਡੀ ਕਰਾਉणार ਬਾਈ ਬਹੁਤ ਬੜੀਆ ਬਟੇਰਾ ਮਾਰਿਆ ਬਾਈ ਬਹੁਤ ਬਾਈ ਬਟੇਰਾ ਕ੍ਰਾਸ ਬੜੇ ਉੱਡੇ ਹੋਏ ਕਬੂਤਰ ਆ ਬਾਈ ਇਹ ਸਾਰੇ ਇਹ ਚਲੀ ਗਿਆ ਬਾਹਰ ਜੇ ਦੇਖੋ ਟੈਡੀ ਕ੍ਰਾਸ ਮਾਦੀ ਬਾਈ ਇਹ ਵੀ ਪੱਠੀ ਆ 10 ਪਰ ਸਾਫ ਬਾਈ ਜੇ ਵੀ ਪੱਠਾ ਬਾਈ 8 ਕਲੀ ਟੈਡੀ ਕ੍ਰਾਸ ਜੇ ਵੀ ਟੈਡੀ ਕ੍ਰਾਸ ਪੱਠਾ ਚਿੱਟਿਆ ਕੰਨਾਂ ਦਾ ਦੇਖੋ ਟੈਡੀ ਕ੍ਰਾਸ ਪੱਠਾ ਬਾਈ ਬਹੁਤ ਪੱਠੇ ਉੱਡੇ ਹੋਏ ਬਾਈ ਪੱਠੇ ਆ ਗਏ ਜੇ ਦੇਖੋ ਸਿਆਲਕੋਟੀ ਪੱਠੀ ਬਾਈ ਬੜੀ ਉੱਡੀ ਹੋਈ ਪੱਠੀ ਸਿਆਲਕੋਟੀ ਜੇ ਦੇਖੋ ਗੋਲਡਨ ਬਾਈ ਬੜਾ ਆ ਪੱਠਾ ਆਪਣੇ ਘਰ ਵੀ ਉੱਡਿਆ ਬਾਈ 6 ਘੰਟੇ 7 ਘੰਟੇ ਗਰੰਟੀ ਨਾਲ ਉੱਡਿਆ ਬਾਈ ਉਹ ਪੱਠੇ ਆਪਣੇ ਘਰ ਵੀ ਉੱਡੇ ਉੱਤੋਂ ਲਾਏ ਆ ਆਪਾਂ ਘਰ ਪਕੜਿਆ ਸੀ ਪਾਰ ਦਾ ਕਬੂਤਰ ਸਿਆਲਕੋਟੀ ਪਿਓਰ ਹੈ ਬਾਈ ਇਹ ਆਪਣੇ ਘਰ ਵੀ ਉੱਡਿਆ 5-6 ਘੰਟੇ ਮੁੜ ਕੇ ਡਾ ਕੇ ਇਹ ਬੰਦ ਕੀਤਾ ਹੈ ਬਾਈ ਇਹਨੂੰ ਸਾਰੇ ਆਪਾਂ ਉਹ ਕਬੂਤਰ ਜਿਹੜੇ ਆਪਣੇ ਘਰ ਦੇ ਆ ਬਾਈ ਡਾ ਕੇ ਪੱਠੇ ਆਪਾਂ ਗਰੰਟਰ ਆ ਵੀ ਪੱਠਾ ਆਪਾਂ ਘਰ ਡਾਇਆ ਸੀ ਦੇਖੋ ਪੱਠੇ ਦਾ ਫਰਕ ਹੁੰਦਾ ਦੇਖੋ ਬਾਈ ਉਹ ਫੜ ਲਾ ਥੱਲੇ ਡਿੱਗਾ ਉਹਦੇ ਕਮਗਰ ਆ ਆਲੋ ਬਾਈ ਆ ਕਮਗਰ ਆ ਇਹ ਵੀ ਇੱਕ ਨਏ ਪਰਾਂ ਤੇ ਡਾਇਆ ਆ ਸਾਰੇ ਗਰੰਟਰ ਉੱਡੇ ਹੋਏ ਬਾਈ ਟੈਡੀ ਕ੍ਰਾਸ ਤੇ ਗੋਲਡਨ ਆ ਗਏ ਆ ਸਾਰੇ ਦੇਖੋ ਬਾਈ ਗਰੰਟੀ 4 5 ਆ ਤਾਂ ਜਿਹਨੇ ਵੱਜਣ ਦੇ ਨਾ 6 7 8 ਤਾਂ ਵੱਡਾ ਜੋੜਾ ਪੁੜਕੀ ਨਾ ਪੁੜਕੀ 10 11 12 13 14 15 ਟੈਡੀ ਪੱਠੀ 16 ਸਲੇਟੀ ਕਮੱਗਾ 17 18 19 ਲੋ ਬਾਈ 20 ਬੱਚੇ ਜੋ ਬਾਈ ਸ਼ੌਂਕ ਕਰ ਲੋ ਬੱਚਿਆਂ ਦਾ ਨੰਬਰ 1 ਬੱਚੇ ਜੋ ਕੁਆਲਿਟੀ ਦੇ ਬਾਈ ਸ਼ੌਂਕ ਕਰੋ ਬੱਚਿਆਂ ਦਾ
ਕਰ ਲੋ ਸ਼ੌਂਕ ਇਹਨਾਂ ਬੱਚਿਆਂ ਦਾ ਬਾਈ ਸਾਰੇ ਗਰੰਟਰ ਬੱਚੇ ਆ ਬਾਈ ਛੋਟੇ ਗਰੰਟੀ ਵਾਲੇ ਬੱਚੇ ਕਰੋ ਸ਼ੌਂਕ ਬਾਈ ਬੱਚਿਆਂ ਦਾ ਮੋਮੀ ਨੋਕਾਂ ਰੈਡ ਅੱਖਾਂ ਦੇ ਬੱਚੇ ਆ ਬਾਈ ਜ਼ੂਮ ਕਰਕੇ ਅੱਖ ਦਿਖਾ ਦਿਓ ਬਾਈ ਉੱਥੋਂ ਹੀ ਭੁੜਕਦੇ ਇੱਥੇ ਕਿੱਧਰ ਜਾਓਗੇ